ਕਰੋ ਸਾਡੇ ਚੈਨਲ ਐਮਐਚਐਮ ਟੈਕਨੋ ਟਰੈਕਟਰ ਨੂੰ, ਨਾਲੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਲ ਨੋਟੀਫਿਕੇਸ਼ਨ ਮਿਲ ਜਾਏ ਸਭ ਤੋਂ ਪਹਿਲਾਂ। ਹਾਂਜੀ, सत श्री अकाल जी सारिਆਂ ਨੂੰ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਐਕਸਲ ਬਣਾਉਣਾ ਦੱਸੂਗੇ। ਤੁਹਾਡੇ ਵਾਸਤੇ ਅਸੀਂ ਇੱਕ ਕੱਟਿਆ ਪੈਪ ਲਿਆ ਹੈ ਤੇ ਆਪਾਂ ਇੱਕ ਮੋਟਰ ਲਈ ਹੈ ਜਿਸ 'ਚ ਆਪਾਂ ਗਰਾਰੀ ਲਾਈ ਹੈ। ਤੇ ਉਸ ਤੋਂ ਬਾਅਦ ਦੋਸਤੋ ਅਸੀਂ ਰੀਫਲਾਂ ਕੱਟੀਆਂ ਹੋਈਆਂ ਲਈਆਂ। ਇਹਦੀ ਲੋੜ ਆਪਾਂ ਤੁਹਾਨੂੰ ਬਾਅਦ 'ਚ ਦੱਸੂਗੇ। ਬਾਕੀ ਆਪਾਂ ਟਾਇਰ ਲਿਆ ਹੈ, ਇਹਦੇ ਵਿੱਚ ਵੀ ਆਪਾਂ ਗਰਾਰੀ ਲਾਈ ਹੈ। ਇੱਕ ਜਿਹੜੀ ਆਪਾਂ ਮੋਟਰ 'ਚ ਲਾਈ ਸੀ ਗਰਾਰੀ ਉਹ ਵੀ ਇਹਦੇ ਨਾਲ ਲਾ ਕੇ ਇਹਦਾ ਅਟੈਚ ਕਰਕੇ ਫੇਰ ਚੱਲੂਗੀ। ਦੋਸਤੋ ਕਰਦੇ ਆਪਾਂ ਵੀਡੀਓ ਸ਼ੁਰੂ। ਫੈਬਰਿਕ ਲਾਈ ਸੀ ਉਹ ਸੁੱਕ ਗਈ ਹੈ। ਇਹ ਆਪਣਾ ਪੂਰਾ ਐਕਸਲ ਤਿਆਰ ਹੋ ਗਿਆ ਹੈ। ਹੁਣ ਤੁਹਾਨੂੰ ਆਪਾਂ ਇਹਨੂੰ ਚਲਾ ਕੇ ਦਿਖਾਉਂਗੇ। ਤੇ ਜਿਹੜੀ ਆਪਣੇ ਕੋਲ ਬੈਟਰੀ ਹੈ 14.5 ਵੋਲਟ ਦੀ, ਇਹਨਾਂ ਦੋਸਤੋ ਅਸੀਂ ਤੁਹਾਨੂੰ ਚਲਾ ਕੇ ਦਿਖਾਉਂਗੇ। ਦੋਸਤੋ ਜੇਕਰ ਤੁਹਾਨੂੰ ਸਾਡੇ ਐਕਸਲ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤੇ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਦੇ ਆ ਫਿਰ ਅਗਲੀ ਵੀਡੀਓ 'ਚ।